ਹਾਂਜੀ ਵੀਰੇ, ਅੱਜ ਤੁਹਾਡੇ ਲਈ ਇੱਕ ਨਵੀਂ ਵੈਰਾਈਟੀ ਲੈ ਕੇ ਆਇਆ। ਇਹ ਹੈ ਵੀਰੇ ਵਾਸ਼ਿੰਗ ਮਸ਼ੀਨ ਦਾ ਫਿਲਟਰ ਅਡਾਪਟਰ, ਅਤੇ ਇਹ ਵੀਰੇ ਫਰੰਟ ਲੋਡ ਅਤੇ ਟੋਪ ਲੋਡ ਵਾਸ਼ਿੰਗ ਮਸ਼ੀਨ ਦਾ ਅਡਾਪਟਰ ਰਹੂਗਾ। ਤੁਹਾਨੂੰ ਮੈਂ ਇੱਕ ਝਲਕ ਮਿਲਵਾ ਦਿੰਦਾ ਇਹਦੀ। ਅਤੇ ਇਹ ਇਹੋ ਜਿਹਾ ਵੀਰੇ ਅਡਾਪਟਰ ਰਹੂਗਾ। ਇਹ ਵੀਰੇ ਇਹਦਾ ਕੰਮ ਹੁੰਦਾ ਹੈ ਮਸ਼ੀਨ ਦੇ ਵਿੱਚ ਸ਼ੋਰਾ ਲੱਗਣ ਤੋਂ ਬਚਾਉਣਾ, ਠੀਕ ਹੈ ਵੀਰੇ। ਅਤੇ ਇਹਦਾ ਰੇਟ ਰਹੂਗਾ ਵੀਰੇ ਸਿਰਫ 180 ਰੁਪਏ। ਅਤੇ ਤੁਸੀਂ ਆਉਣਾ ਕਿੱਥੇ ਹੈ? ਨਾਭੇ ਦੇ ਵਿੱਚ ਮੈਸ ਗੇਟ ਨੀਅਰ ਛੱਜੂ ਰਾਮ ਧਰਮਸ਼ਾਲਾ। ਅਤੇ ਤੁਸੀਂ ਦਿੱਤੇ ਗਏ ਨੰਬਰਾਂ 'ਤੇ ਮੈਨੂੰ ਕੰਟੈਕਟ ਵੀ ਕਰ ਸਕਦੇ ਹੋ, ਠੀਕ ਹੈ ਵੀਰੇ।